सत श्री अकाल जी, तुसी देख रहे हो पंजाब मेल यूएसए टीवी चैनल। मैं हाँ वरुण कौर मान। प्रोग्राम विरासती पैड़ा दे विच तुहाडा सारयां दा बहुत बहुत स्वागत है। पिछले प्रोग्राम दे विच मैं तुहाडे नाल गलबात कीती सी लोक बोलियां नूं लैके। अज गलबात होएगी लोक संगीत ते लोक गायकी दी। और जदों लोक संगीत ते लोक गायकी दी गल आउंदी आ, मेरा बोलना है ना इन्ना जरूरी जिहा नहीं लगदा जदों मेरे नाल लोक संगीत लोक गायकी दे सागर लीजेंड इस स्टूडियो दे विच पहुंचे होण। मैं तुहानू क्यूरियोसिटी तां चाहुंदी हां तुहाडी होर बरकरार करां, थोड़ा जिहा दसां कि उड़ीक करो कौन आ रहे ने। मैं कहिंदी वी अखाड़िया दे राजा, और उन्हां दा ट्रक पंजाब च इदां चलिया इदां चलिया। अज तक ट्रकां दे नवे नवे मॉडल आ गए, पर उस गाने दा नवा मॉडल नहीं आया क्योंकि वह गाना भी सदा बहार हो गया। मैं गल कर रही हाँ सुरेंद्र शिंदा होना दी, साडे स्टूडियो दे विच पहुंचे ने प्रोग्राम विरासती पैड़ां दे विच। पहला तो स्वागत कर दिया उन्हां दा, बहुत बहुत स्वागत है शिंदा साहब प्रोग्राम दे विच। थैंक यू वेरी मच जी। सो विरासती पैड़ा टाइटल ही बहुत अच्छा है, जो विरासत दे नाल जुड़िया होया है जी। इस शो नूं तुसीं स्टीयरिंग कर रहे हो जी। सो मैं इस शो नूं देखण वालों का सारे का बहुत बहुत धन्यवादी है, ऋणी है जी। आई थिंक तुसीं इंजॉय करोगे जी। देखो तुसी स्टूडियो दे विच आए हो, तुहाडा तां नाम सुन के साडे दर्शकां दे चेहरियां ते खुशी आ जाणी है, एक चाह पैदा हो जाणा है। पर एक छोटा जिहा सुरिंदर पैदा होया सी और अज दुनिया दा लीजेंड बन गया पंजाबी गायकी दा, सुरिंदर शिंदा। यह सफर किदां रहा? मैं तो ये कह सकदा कि उन्हीं की कृपा से सजे हम हैं जी, नहीं मोसो गरीब करोड़ पड़े। वाह। सो उस मालिक ने सुरिंदर नूं जो नाम दिता जी शिंदा जी। छिंदा एक माझे का एक वो लफज है, जे आप किसी बहुत प्यार करते हैं तो उन्होंने कहने कि छिंदा है, ये साढ़े परिवार का छिंदा, साढ़े पिंड का छिंदा, साढ़े नगर का छिंदा, छिंदा पुत। सो हाँ, छिंदा पुत माँ का। सो वड्डी गल की हुई कि जो मैंने उस मालिक ने छिंदा बनाया, मैं लोक मना दा छिंदा बन गया, लोक मना दे विच लोकां ने मैनूं बसा लिया, इसलिए मैं देना नहीं दे सकदा। थैंक यू वेरी मच जी। ते रिकॉर्ड युग दे विच सुरिंदर शिंदा होना दी एंट्री किवें हुंदी है? एंट्री तकरीबन उदां ही है जी कि नैशनल म्यूजिक कॉलेज दे विच मैं आया सी संगीत सीखने वास्ते जी। उस तो पहला साढ़े परिवार दे विच ही गाना सी जी, मेरे बजुर्ग गाउंदे सी, उस्ताद मिस्त्री बचन राम स्वर्गवासी जी, बहुत तलंतर गवैये सीगे जी। ओ क्लासिकल गाउंदे सी मेरे नाना जी जी, जो कि पिंड कूम कलां दे नाल कमैत जी। ते मेरे जो नाना जी सीगे ओ फोक गाउंदे सी। अच्छा जी। ओ दो तारे ते गाउंदे सी, इसलिए मैनूं जो गाना नसीब होया नानके परिवार वालों भी और दादके परिवार वालों जी। सो कुल मिला के एडी वड्डी गल बन गई कि वो चीज़ किस वक्त ते कम आई कि जो मैं फोक गाया जी, ते फोक नूं मैं लाइट क्लासिकल और क्लासिकल रंग दे विच भी रंगने की कोशिश की, ते उस स्रोतियां ने उन्हूं पसंद किया। वाह। हाँ जी जी। ते तुहाडे उस्ताद तुहाडे गुरु जी जसवंत सिंह पंबरा जी, ਉਹਨਾਂ ਦਾ ਤੁਸੀਂ ਇੱਕ ਸਟੈਚੂ ਬਣਵਾਇਆ ਹੈ। ਹਾਂਜੀ। ਮਤਲਬ ਬਹੁਤ ਕਹਿ ਲਓ ਨਾ ਆਉਣ ਵਾਲਿਆਂ ਦੇ ਲੋਕਾਂ ਦੇ ਲਈ ਇੱਕ ਅਜੀਬ ਚੀਜ਼ ਸੀ ਔਰ ਖੁਸ਼ੀ ਸੀ, ਉਹਦੇ ਪਿੱਛੇ ਤੁਹਾਡੀ ਕੀ ਸੋਚ ਸੀ? ਸੋਚ ਇਹੀ ਹੁੰਦੀ ਹੈ ਕਿ ਮਾਂ ਬਾਪ ਜਨਮ ਦੇਣ ਵਾਲੇ ਹੁੰਦੇ ਆ ਜੀ, ਉਸਤਾਦ ਤੁਹਾਨੂੰ ਨਾਮ ਦੇਣ ਦਾ, ਉਸਤਾਦ ਤੁਹਾਨੂੰ ਮਾਰਗ ਉਹ ਦਿਖਾਉਂਦਾ ਕਿ ਜਿੱਥੇ ਤੁਹਾਨੂੰ ਰਿਜ਼ਕ ਨਸੀਬ ਹੋਣਾ। ਵਾਹ। ਸੋ ਜੇ ਉਸਤਾਦ ਸਾਹਿਬ ਨੇ ਮੈਨੂੰ ਇੰਨਾ ਕੁਛ ਸਿਖਾ ਕੇ ਮਿਹਨਤ ਕਰਕੇ ਰਿਕਾਰਡਿੰਗਸ ਕਰਾ ਕੇ ਮੈਨੂੰ ਛਿੰਦਾ ਬਣਾਤਾ ਜੀ, ਤੇ ਕੀ ਮੈਂ ਉਹਨਾਂ ਦਾ ਇੱਕ ਸਟੈਚੂ ਨਹੀਂ ਲਵਾ ਸਕਦਾ ਸੀ? ਵਾਹ ਵਾਹ। ਸੋ ਮੇਰੀ ਉਹ ਸੋਚ ਸੀਗੀ ਇੱਕ ਜੀ, ਇੱਕ ਨਵੇਕਲੀ ਸੋਚ ਸੀ ਵੀ ਜ਼ਿੰਦਗੀ ਦੇ ਵਿੱਚ ਜੇ ਕਿਤੇ ਤਰੱਕੀ ਕੀਤੀ ਤੇ ਮਾਲਕ ਨੂੰ ਦੁਆ ਕਰਨੀ ਹੈ ਕਿ ਉਸਤਾਦ ਉਹਦੀ ਲੰਮੀ ਉਮਰ ਭੋਗਣ,
ਤੇ ਜੇ ਕਿਤੇ ਉਹ ਦੁਨੀਆਂ ਤੇ ਨਾ ਰਹੇ, ਕਿਉਂਕਿ ਸਾਰਿਆਂ ਨੇ ਚਲੇ ਜਾਣਾ ਜੀ, ਬਿਲਕੁਲ ਵੀ ਉਹ ਨਾ ਰਹੇ ਤੇ ਅਸੀਂ ਉਹਨਾਂ ਦਾ ਸਟੈਚੂ, ਮੈਂ ਸਟੈਚੂ ਵੀ ਇਹਨੂੰ ਕਹਿੰਦਾ, ਮੈਂ ਕਹੂੰਗਾ ਉਹਨਾਂ ਦੀ ਮੂਰਤੀ, ਕਿਉਂਕਿ ਮੂਰਤੀ ਵਰ ਦਿੰਦੀ ਹੈ ਭੌਰਾ ਸਾਹਿਬ ਦੀ ਇਸ ਮੂਰਤੀ ਬਾਰੇ, ਸਟੈਚੂ ਬਾਰੇ। ਸੋ ਮੈਂ ਇੱਕੋ ਇੱਕ ਗਾਇਕ ਜੋ ਸੁਰਾਂ ਨੂੰ ਨਵਾਜ਼ਦੇ ਨੇ ਜੀ, ਬਿਹਤਰੀਨ ਲਾਈਟ ਕਲਾਸੀਕਲ ਸੂਫੀ ਗਾਇਕੀ ਦੇ ਮਹਾਰੀਅਤ ਰੱਖਦੇ ਨੇ ਜੀ, ਜਨਾਬ ਹੰਸ ਰਾਜ ਜੀ ਹਨ ਜੀ। ਸੋ ਬਹੁਤ ਮੇਰਾ ਉਹਨਾਂ ਦੇ ਕੋਲ ਬੈਠਣ ਨੂੰ ਵੀ ਦਿਲ ਕਰਦਾ, ਸਾਰਾ ਸਾਰਾ ਦਿਲ ਗੱਲਾਂ ਕਰਨ ਨੂੰ ਦਿਲ ਕਰਦਾ। ਉਹਨਾਂ ਨਾਲ ਇਹ ਗੱਲ ਸ਼ੇਅਰ ਕੀਤੀ ਕਿ ਆਪਾਂ ਇਹ ਗੁਰੂ ਜੀ ਦਾ ਬੁੱਤ ਸਟੈਚੂ ਮੂਰਤੀ ਬਣਾਉਣੀ ਹੈ ਜੀ। ਸੋ ਐਸ ਪੀ SPS ਓਬਰਾਏ ਸਾਹਿਬ ਜੀ, ਉਹਨਾਂ ਨੇ ਬੜੀ ਮਿਹਰ ਕੀਤੀ ਇਹ ਗੱਲ ਸੁਣੀ ਹੰਸੋਰਾ ਦੀ, ਫੇਰ ਜਾ ਕੇ ਕਿਤੇ ਇਹ ਬੁੱਤ ਪੰਜਾਬੀ ਭਵਨ ਦੇ ਵਿੱਚ ਸਥਾਪਿਤ ਹੋਇਆ ਜੀ। ਗਾਇਕੀ ਦਾ ਸਫ਼ਰ ਬੜਾ ਮੁਸ਼ਕਿਲ ਹੁੰਦਾ ਹੈ, ਤੇ ਉਸ ਤੋਂ ਵੀ ਜ਼ਿਆਦਾ ਮੁਸ਼ਕਿਲ ਸਫ਼ਲ ਹੁੰਦਾ ਹੈ ਕਿ ਲੋਕ ਗਾਇਕੀ ਦੇ ਵਿੱਚ ਸਫ਼ਲ ਹੋਣਾ। ਲੋਕ ਗਾਇਕ ਬਣਨਾ ਸਭ ਤੋਂ ਵੱਡੀ ਉਪਲਬਧੀ ਹੁੰਦੀ ਹੈ ਕਿਸੇ ਵੀ ਗਾਇਕ ਦੇ ਲਈ, ਤੇ ਲੋਕ ਗਾਇਕ ਹੋ ਕੇ ਲੋਕ ਗਾਥਾ ਨੂੰ ਕਿੰਨੀ ਤਰਜੀਹ ਦਿੱਤੀ ਹੈ? ਲੋਕ ਗਾਇਕ ਹੋਣਾ ਜੀ, ਲੋਕ ਗਾਇਕੀ ਵੀ ਇੱਕ ਬਹੁਤ ਮੁਸ਼ਕਿਲ ਪੰਧ ਹੈ ਜੀ। ਜਿਸ ਤਰ੍ਹਾਂ ਕਲਾਸੀਕਲ ਤਾਂ ਬਹੁਤ ਮੁਸ਼ਕਿਲ ਹੈ ਜੀ ਜੀ ਜੀ, ਕਲਾਸੀਕਲ ਸਿੱਖਣਾ ਵੀ ਮੁਸ਼ਕਿਲ ਹੈ, ਫਿਰ ਉਹਨੂੰ ਸਿੱਖ ਕੇ ਸਹੀ ਗਾਣਾ ਉਹ ਉਸ ਤੋਂ ਵੀ ਮੁਸ਼ਕਿਲ ਹੈ। ਸੋ ਜਿਹੜਾ ਫੋਕ ਹੈ, ਫੋਕ ਤਾਂ ਪਿੰਡ ਦੇ ਵਿੱਚ ਇੱਕ ਪਾਣੀ ਲਾਉਂਦਾ ਜੱਟ ਜਦੋਂ ਹੇਕ ਜੀ ਸਹੀ ਸੁਰ ਚ ਲਾ ਦੇਵੇ, ਉਹ ਫੋਕ ਦੀ ਇੱਕ ਵਨਗੀ ਹੈ। ਸੋ ਇਹ ਨਸੀਬ ਉਸੇ ਨੂੰ ਹੁੰਦੀ ਹੈ ਜਿਹੜਾ ਬਹੁਤ, ਜਿਹੜਾ ਪਿੰਡਾਂ ਦੇ ਵਿੱਚ ਜ਼ਿਆਦਾ ਰਿਹਾ, ਪੇਂਡੂ ਜੀਵਨ ਜਿਸਨੇ ਹੰਡਾਇਆ। ਸੋ ਮੈਂ ਵੀ ਆਪਣੇ ਨਾਨਕੇ ਪਰਿਵਾਰ ਦੇ ਵਿੱਚ ਰਹਿ ਕੇ ਜਿੱਥੇ ਖੁਰਪੇ ਚੰਡੇ, ਦਾਤੀਆਂ ਦੇ ਦੰਦੇ ਕੱਢੇ, ਕਈਆਂ ਦੇ ਦਸਤੇ ਪਾਏ। ਸੋ ਇਸ ਤੋਂ ਇਲਾਵਾ ਜਾਤੂ ਘੜੇ, ਗੱਡੇ ਬਣਾਏ, ਹਲ ਬਣਾਏ, ਤੇ ਹਲਾਂ ਦੇ ਫਾਲੇ ਡੰਗੇ, ਇੰਨਾ ਕੁਛ ਜਦੋਂ ਨੇੜਿਓਂ ਹੋ ਕੇ ਦੇਖਿਆ ਵੀ ਅਸਲੀ ਪੰਜਾਬ ਤਾਂ ਇਹੀ ਹੈ। ਸੋ ਮੇਰੇ ਨਾਨਾ ਜੀ ਨੇ ਵੀ ਮੈਨੂੰ ਫਿਰ ਇਹ ਗੱਲ ਕਹੀ ਵੀ ਜੇ ਤੂੰ ਗਾਉਣਾ ਤਾਂ ਫਿਰ ਚੰਗੀ ਤਰ੍ਹਾਂ ਗਾਉਣਾ ਔਰ ਫੋਕ ਗਾਉਣਾ, ਤੇ ਫਿਰ ਉਹ ਇਰਾਦਾ ਬਣਿਆ ਕਿ ਇਸ ਨੂੰ ਫੋਕ ਨੂੰ ਖੂਬਸੂਰਤ ਤੋਂ ਖੂਬਸੂਰਤ ਢੰਗ ਨਾਲ ਗਾਉਣਾ। ਸੋ ਇਸ ਲਈ ਹੀ ਮੈਂ ਅੱਜ ਫੋਕ ਦਾ ਝੰਡਾ ਚੱਕ ਕੇ ਉਹ ਖਿਦਮਤ ਤੇ ਮੰਜ਼ਿਲ ਵੱਲ ਨੂੰ ਵਧ ਰਿਹਾ। ਤੇ ਹੋਰ ਤੁਸੀਂ ਸਾਨੂੰ ਕੀ ਸੁਣਾਓਗੇ? ਫੋਕ ਗਾਇਆ ਤੇ ਫੋਕ ਹੀ ਸੁਣਾ ਸਕਦੇ ਹਾਂ ਜੀ। ਹੋ ਮੈਂ ਕਦੇ ਨਾ ਸੌਂਦੀ ਨੀ ਜੇ ਸੀ ਸੌਂ ਜਾਣਾ ਤਕਦੀਰੇ, ਹੋ ਮੈਂ ਕਦੇ ਨਾ ਸੌਂਦੀ ਨੀ ਜੇ ਸੀ ਸੌਂ ਜਾਣਾ ਤਕਦੀਰੇ, ਵੰਗਾਂ ਟੁੱਟੀਆਂ ਵੀਣੀ ਤੋਂ ਟੁੱਟੇ ਛੰਗਣਾ ਦੇਖ ਲੀਰੇ, ਚਾਹ ਉਮਰ ਕੁਆਰੀ ਦੇ ਚਾਹ ਉਮਰ ਕੁਆਰੀ ਦੇ ਹੋਣੀਆਂ ਵਿੱਚ ਦਿਲਾਂ ਦੇ ਰਹਿ ਗਏ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇ ਸੱਸੀ ਦੀ ਲੈ ਗਏ। ਵਾਹ ਕਿਆ ਬਾਤ ਹੈ, ਫੋਕ ਦੀ ਵਨਗੀ ਹੈ, ਬੜਾ ਹਿੱਟ ਹੋਇਆ। ਔਰ ਇਸ ਸੱਸੀ ਦੇ ਨਾਲ ਬੜਾ ਰਿਜ਼ਕ ਨਸੀਬ ਹੋਇਆ ਜੀ, ਕਿਉਂਕਿ ਲੋਕ ਕਿੱਸੇ ਹੀ ਗਾਏ ਆ ਸਾਰੀ ਉਮਰ ਜੀ ਜੀ ਜੀ। ਸ਼ਾਇਦ ਹੀ ਕੋਈ ਐਸਾ ਕਿੱਸਾ ਹੋਣਾ ਜਿਹੜਾ ਨਹੀਂ ਗਾਇਆ, ਮੇਰੇ ਕੋਲ ਸਾਰੇ ਗਾਤੇ, ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਸੋਹਣੀ ਮਹੀਵਾਲ ਜੀ, ਸੱਸੀ ਪੁੰਨੂ, ਕਾਦਰੀ ਯਾਰ ਦਾ ਪੂਰਨ, ਕਿੱਸਾ ਕੇਰ ਸਿੰਘ ਜੀ, ਸੋ ਸ਼੍ਰੀ ਫਰਿਆਦ, ਲੈਲਾ ਮਜਨੂ ਜੀ, ਸਾਰੇ ਕਿੱਸੇ ਗਾਏ ਆ। ਔਰ ਵੱਡੀ ਗੱਲ ਹੈ ਕਿ ਜੌਣੇ ਮੌੜ ਵਰਗਾ LP ਜੋ ਗਾਇਆ, ਉਸਨੇ ਸਾਰੀ ਜ਼ਿੰਦਗੀ ਦੀਆਂ ਰੋਟੀਆਂ ਦੇ ਦਿੱਤੀਆਂ। ਵਾਹ, ਜਿਉਣਾ ਮੌੜ ਛਤਰ ਚੜਾਉਣ ਚੱਲਿਆ, ਸੁਣਾ ਦਿਓ। ਬਿਸਤਰੇ ਦੇ ਵਿੱਚ ਸੀ ਬੰਦੂਕ ਮੰਨ ਲਈ, ਤੁਰ ਪਿਆ ਸਾਧ ਬਣ ਸੁੱਖ ਮੰਨ ਲਈ, ਨੈਣਾ ਦੇਵੀ ਦਰਸ਼ਨ ਪਾਉਣ ਚੱਲਿਆ,
ज्यों मौड़ छतर चढ़ाउण चलिया, ज्यों मौड़ छतर चढ़ाउण चलिया। वाह सुरिंदर शिंदा जी, तुसी गल कीती कि तुसी कईयां ते दातियां नूं हंडाया, उस समाज दे विच तुसी विचरे हो जिथे किसानी दे नाल जुड़े हुए लोक हुंदे ने, ते अज किसानां दा जिहड़ा करंट टॉपिक चल रहा है उस विषय दे उत्ते गलबात करदी है, किसान वर्सेज सरकार नूं तुसी किवें देखदे हो? सो ठीक है, कंट्री दे उत्ते मुल्क दे उत्ते सरकारां राज करदियां जी, जो प्रजा है प्रजा नूं भी देखना चाहिए जी, कि राजे नूं भी सोचना चाहिए कि मेरी प्रजा किवें खुश है जी। सो देखण दे विच न्यूज़ां दे विच किसान दुखी है जी, क्योंकि असी अपने गाण तो पहला जी अगर सानू सही कबूल कीता जी, सही ढंग दे नाल जिन्हां ने एक्सेप्ट कीता, ओ जिमीदार सिगे किसान सिगे जिन्हां तों सानू रोटी नसीब होई। सो ये साडे पैतृक बजुर्गों दियां भी गल्लां सुनियां ने। सो जे किसान दुखी है तो कुल दुनिया दुखी है जी। सो बैठ के ये मसले हल होने चाहिए ने। दुनिया का अन्नदाता ही जे दुख भोग रहा है तो फिर सुख कौन भोगूगा? ये मसले हल होने चाहिए जी। एक राष्ट्रपति भवन का भी किस्सा है जो बहुत घट लोगों नसीब होंगे, वह भी साडे दर्शकों जरूर साझा करो। उस वेले दे राष्ट्रपति साहब बहुत सत्कारित परसनैलिटी जनाब ज्ञानी जैल सिंह जी जी। सो वड्डी गल है कि वह कला नूं बहुत प्यार करते सी जी, कला उन्हां दे रग रग च सी, उन्हां नूं सुनन दा पता सी जी। सो साडा जदों पहले ही रिकॉर्ड हिट हो गया नैणा दे वंजारे, यारां दी वधे दोस्ती जी, ते जाना माउट बहुत सुपर डुपर हिट हो, एच एम बी जो इस एल पी दे राइटर ने जी, बहुत वड्डा नाम है दे तरीकों वाला जी, उन्होंने लिखा सी। ते उन्होंने शहीद आजम सरदार भगत सिंह दी सारी सच्ची हिस्टरी उन्होंने सिस्टर तो पूछी। अच्छा जी। पूछण तो बाद उन्होंने फिर उहदे गाने लिखे जी और डायलॉग लिखे। असी वो रिकॉर्ड लैके मैं दादी साहब एक मेरे कजन ब्रदर इंग्लैंड तो आए सी, असी कहा चलो राष्ट्रपति भवन च एक फोटो जी खिचा लैने जी, जी। राष्ट्रपति साहब ने रिलीज करता, असी उत्ते गए जी, ते राष्ट्रपति साहब ने जो पीए है उन्हां नाल गल कीती जी, जी। ते भई असी एक मिनट मिलना राष्ट्रपति साहब नूं ज्ञानी जी नूं जी, ते वो कहते कोई नहीं बह जो दो घंटे बाद बारी आई, वो कहते आओ भी मुड़े, क्योंकि मैं उन्होंने प्रोग्राम च गाँव रहा, वो मैं जानते सी थोड़ा, तो कहते दसो किमें आए बेटा, असी क्या जी एल पी रिकॉर्ड असी बनाया, एच एम बी ने बनाया, असी गाया जी, ये रिलीज करना जी, तुसी अपने दस्ते मुबारक ना। तो वो कहते इदा नहीं होंगे, फिर आप बुलावे जाओ तुम। असीं सोचिया सानू भी ओदा ही इन्होंने टरका था भी चलो कुछ प्रॉब्लम, लेकिन ठीक सानू पांच चार दिन च फोन आ गया कि तुसीं अगले सैचरडे आ जाओ जी। फिर बकायदा स्टेज ला के उन्होंने ज्ञानी जी रेड कारपेट ते आए और सानू स्टेज ते बुलाया, फिर वो रिकॉर्ड रिलीज होया। मेरे ख्याल ना अज तक पहला रिकॉर्ड रिलीज होया, ये भी शायद वो भगत सिंह शहीद भगत सिंह दे श्रद्धालु सी, फिर ये रिकॉर्ड उत्थे रिलीज़ होया और कुल दुनिया दे विच इन्हें धुम्मा पा दियां। गल सुन मेरी अम्मी ने मेरी लाश लैण नहीं आना, इहदा ही सिगा जी। हाँ जी, बहुत सारे गायक आउंदे ने गायकी दी दुनिया दे विच ते कुछ समय बाद वो इस गायकी दी लाइन चो चले जांदे ने, जां कह दिंदे ने कि मतलब कि हुण सानू इस तो पिछे हो जाना चाहिए। बहुत घट गायक हुंदे ने जो स्थिर रहिंदे ने। सुरिंदर शिंदा जी उहनां दे विचों एक नाम है पंजाबी लोक गायकी दा, ते आउण वाले समय च वी तुहाडे कुछ प्लैन हैगे आ, क्योंकि तुहाडे चाहुण वाले चाहुंदे ने कि जे अज तक तुसीं उहनां नाल जुड़े होए हो ते अगां वी इसे तरीके नाल जुड़े रहो। बिल्कुल जी,
कलाकार है या कोई स्टार है जी, जे स्टार दी फिल्म नहीं आती साल दो साल लोगों के खत्म हो गए, कलाकार दा कोई ट्रैक नहीं आता, सो कोई सीडी नहीं आई, वो कहते भी खेल खत्म हो गई है जी। सो असी मतवात्र काम करते आ रहे हैं 42-43 साल तो। सो पिछले साल असी 550वें धन गुरु नानक साहब के प्रकाश पर्व से मैं और वर्ल्ड का वो गवैया जो शेर गवैया है दलेर मेहंदी साहब असी गाए लंगर बाबे नानक का, इन हर कोई छकना चाहता है। सो एयर कार्ड होया और हिट होया और बड़ी खुशी हुई। एक करतारपुर साहब भी बजया, दसते ने भी ननकाणा साहब भी बजया और इतने बेर साहब गुरद्वारा सुल्तानपुर लोधी उत्ते तो लंगर से वजदा ही सी। सो इस तरह रिकॉर्डिंग्स भी इश्क अवला एक आने वाला, इस बार भी असी जो गाया जगत गुरु बाबा नानक जिसनों धर्मलाल DSP साहब CRPF दे विच ने उन्होंने इसनों लिखा ते मैं गाया जी। ये हुण असी रिलीज़ किया 3-4 दिन पहला और एक जनाब गुरभजन गिल साहब की रचना मैं किरत दा करतारपुर, मैं किरत दा करतारपुर वखरा नजारा वेखिया, खेतां नूं पानी लाउंदा हो खेतां नूं पानी लाउंदा नानक बियारा वेखिया, मैं किरत दा करतारपुर वखरा नजारा वेखिया। सो ये जल्दी ऑन एयर हो रहा है, ऐतकी ये कीते ने जी। तो रेगुलर रिकॉर्डिंग्स आ रही हैं ने जी। एक तो एक मेरे का हर महीने ही होती है एक जी। सो शुक्र है मालिक दा, हर महीने एक रिकॉर्डिंग होती है ते अपने आप नू मेंटेन भी रख दे हो, फिट भी रख दे हो जिद्दां दे पहला सी अज भी उद्दां दे ही हो, की कर दे हो इस चीज दे लई? इहदे वास्ते ये युग जिहड़ा आ गया स्क्रीन का युग है। एक वक्त ऐसा होंदा सी वो कहते रेडियो सिंगर है जी। रेडियो तो लोग सुन के इंजॉय करते थे, हुण स्क्रीन आ गई, टेलीविजन आ गया जी। सो लैपटॉप आ गए, फोन स्क्रीन आ गई जी। सो उहदे वास्ते भी कोई भी आर्टिस्ट है जी, असी देखिया भी जे जनाब धर्मिंदर साहब वर्गे अपने आप नूं इन्ना उन्होंने फिट रखिया सलमान खान वर्गिया ने फिट रखिया सनी देओल ने, ते सानू भी चाहिए। सो फिर मैं पुत जट्टां वरी बहुत मेरा भार हुंदा सी। अच्छा जी, वो फिल्म बहुत सुपर डिपर हाँ जी, हाँ जी, हाँ पुत जट्टां दे बरौंदे वखरे, उदों मेरा भार सी 94 किलो जी। ਤੇ ਇੱਕ ਸ਼ੋਰਟ ਚ ਮੈਨੂੰ ਧਰਮਿੰਦਰ ਭਾਜੀ ਕਹਿੰਦੇ ਮੈਂ ਤੈਨੂੰ ਚੱਕਣਾ ਸਿੱਟਣਾ, ਮੈਂ ਕਿਹਾ ਸਿੱਟ ਲਓ ਜਨਾਬ ਤੁਹਾਨੂੰ ਕਿਹੜਾ ਨਾ ਕਰਦਾ ਜੀ, ਪਰ ਉਹਨਾਂ ਦਾ ਜ਼ੋਰ ਲਾ ਲਿਆ, ਮੈਂ ਚੱਕਿਆ ਨਹੀਂ ਗਿਆ। ਮੈਨੂੰ ਕਹਿੰਦਾ ਵੀ ਕਿਹੜੀ ਚੱਕੀ ਦਾ ਆਟਾ ਖਾਣਾ, ਮੈਂ ਕਿਹਾ ਤੁਸੀਂ ਸਾਹਨੇ ਵਾਲਾ ਤੇ ਮੈਂ ਲੁਧਿਆਣੇ ਦਾ, ਆਪਣੇ ਚੱਕੀਆਂ ਵੀ ਇੱਕੋ ਹੀ ਨੇ। ਸੋ ਇਸ ਤਰ੍ਹਾਂ ਹਰ ਫਨਕਾਰ ਨੂੰ ਅੱਜ ਦੇ ਯੁੱਗ ਚ ਜੀ ਜੀ ਨਸ਼ਿਆਂ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਜੀ। ਠੀਕ ਹੈ, ਕਦੇ ਖੁਸ਼ੀ ਗਮੀ ਹੈਗੀ ਹੈ, ਚਲੋ ਜੀ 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 ਥੋੜ੍ਹਾ ਬਹੁਤ ਹੋ ਸਕਦਾ ਜੀ ਜੀ, ਪਰ ਜ਼ਿਆਦਾ ਨਹੀਂ ਜੀ। ਤੁਸੀਂ ਮੈਂ ਵੀ ਸਵੇਰੇ ਉੱਠ ਕੇ ਵਾਕ ਕਰਦਾ ਜੀ, ਕੋਈ 1 ਘੰਟਾ ਵਾਕ, ਫਿਰ ਯੋਗਾ ਕਰਦਾ ਜੀ। ਸੋ ਜਿੰਨਾ ਕੁ ਹੋ ਸਕਦਾ ਆਪਣਾ ਨੂੰ ਫਿੱਟ ਰੱਖਦੇ ਹਾਂ ਜੀ ਜੀ ਜੀ, ਇਨਸ਼ਾਅੱਲਾ ਵੀ ਹੋਰ ਵੀ ਅੱਛਾ ਕੰਮ ਕਰ ਜੀ ਬਿਲਕੁਲ, ਕਿਉਂਕਿ ਜੇ ਸਰੀਰ ਚੰਗਾ ਤੁਹਾਡਾ ਬ੍ਰੇਨ ਚੰਗਾ। ਅਸੀਂ ਕਰਦੇ ਹਾਂ ਦੁਆ ਪਰਮਾਤਮਾ ਅੱਗੇ ਕਿ ਸਾਡੇ ਸੁਰਿੰਦਰ ਸ਼ਿੰਦਾ ਜੀ ਇਸੇ ਤਰੀਕੇ ਦੇ ਨਾਲ ਤੰਦਰੁਸਤ ਰਹਿਣ। ਫਿਲਹਾਲ ਇਸੇ ਤਰੀਕੇ ਦੇ ਨਾਲ ਪ੍ਰੋਗਰਾਮ ਵਿਰਾਸਤੀ ਪੈੜਾਂ ਦੇ ਵਿੱਚ ਗੱਲਬਾਤ ਚੱਲਦੀ ਰਹੇਗੀ, ਮਿਲਦੇ ਆ ਇੱਕ ਬ੍ਰੇਕ ਤੋਂ ਬਾਅਦ। ਟਰੱਕਾਂ ਵਾਲੇ ਭਰਾਵਾਂ ਲਈ ਖੁਸ਼ਖਬਰੀ, US ਫਿਊਲ ਸਰਵਿਸਿਜ਼ ਵਾਲੇ ਤੁਹਾਡੇ ਟਰੱਕਾਂ ਦੇ ਡੀਜ਼ਲ ਲਈ ਲੈ ਕੇ ਆਏ ਨੇ ਵਿਸ਼ੇਸ਼ ਛੋਟ। ਜੇ ਤੁਸੀਂ ਇਹਨਾਂ ਦਾ ਫਿਊਲ ਕਾਰਡ ਪਾਇਲਟ ਫਲਾਇੰਗ ਟਰੱਕ ਸਟਾਪ ਤੇ ਵਰਤਦੇ ਹੋ ਤੇ ਇਹ ਤੁਹਾਨੂੰ ਦਵਾਉਂਦੇ ਨੇ 40-50 ਸੈਂਟ ਪਰ ਗੈਲਨ ਦਾ ਡਿਸਕਾਊਂਟ। ਭੁੱਲੋ ਨਾ, ਅੱਜ ਹੀ ਐਕਸਲ ਫਿਊਲ ਕਾਰਡ ਤੇ 19 ਫਿਊਲ ਨੈਟਵਰਕ ਅਪਲਾਈ ਕਰੋ ਤੇ ਆਪਣੇ ਟਰੱਕਿੰਗ ਬਿਜ਼ਨਸ ਨੂੰ ਫਾਇਦੇਮੰਦ ਬਣਾਓ। US ਫਿਊਲ ਸਰਵਿਸਿਜ਼ ਨੂੰ ਅੱਜ ਹੀ ਕਾਲ ਕਰੋ 916-919-7061 916
9167061 916-686-6713 916-686-6713 ब्रेक तो बाद एक बार फिर तो स्वागत तुसी देख रहे हो पंजाब मेल यूएसए टीवी चैनल मैं वरुण कौर मान प्रोग्राम विरासती पैड़ा ते विरासती पैड़ा दे विच साडे नाल अज ने स्टूडियो दे विच सुरेंद्र छिंदा जी गल कीती है थोड़ी हेल्थ दी सेहत दी पर एक गल है ना मेरे दिल दी है सुरेंद्र छिंदा जी ये जेड़ा ट्रक गाना सी तुहाडा ए तुहाडी आवाज ही क्यों चुनी गई और टच गुड मैं कहनी शुक्र है तुहाडी आवाज ही चुनी गई ओ मतलब किद्दां सदा बहार गीत देता तुसी इस पंजाब नू गीत कदे मिथ के सोचिया नहीं जा सकता हिट हो जू हिट हो जू या फेल हो जू जी सो ये गाने दी भी दास्तान एक रिकॉर्ड बनया सी जन चढ़ी अमली दी जी उधर टाइम कट गया सी ते वो कहंदे भी 4 मिंट कट दे 3.5 मिंट जी ये वो कहानी च किवें फिट करिए जी फिर चरजीत दूजा साहब नाल डिस्कस होया इहदे म्यूजिक डायरेक्टर सीगे जी जी ते बड़े बेनजीर इंसान ने और शहनशाह संगीत ने वो भी बहुत हिट गीत दिते ने बड़े हिट फनकार दिते ने उन्होंने फिर मैं कहा जी इहदे च आ पा दईए गाणा इक वी नवा लै लिया ट्रक तेरे यार ने बाबिआं दे चल चली सो जदों विआह अमली दा हो जांदा उस तो बाद फिर वो कहिंदे हाँ भी जैत उतारी वाले ला दे इक रिकॉर्ड फिर आ गाना चलता तो ऐसा हिट होया फिर इंग्लैंड दे विच इंदी सबूर ने किया उस तो बाद कैनेडा च भी होया मेरा ख्याल है गाना वाहिद ऐसा गाना वो पाकिस्तान दे मजीशियन सानू मिले इत्थे आए सी कबाना क्लब जी ते वो जदों मेरे मिले मैनू कहिंदे वाह छिंदे यार तेरा ते रिकॉर्ड साडे पाना सिंगटां वाले वजाई जांदे लोरी बोली चे पान भी खाई जाते रिकॉर्ड ही ट्रक वाला सुन तुसी भी सुना दो हुण सानू ट्रक वारी खोल के ਵਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਨੀ ਸੀਡੀ ਉੱਤੇ ਬੈਰ ਬੱਲੀਏ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਬਾਬਿਆਂ ਦੇ ਜਲ ਜਲੀਏ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਬਾਬਿਆਂ ਦੇ ਜਲ ਜਲੀਏ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਨੂੰ ਕਵਾਂ ਇਹ ਗਾਣਾ ਇੱਥੇ ਰੋਕੋ ਹੋਰ ਸੁਣਨ ਨੂੰ ਚਾਹੁੰਦੀ ਹੈ ਪਰ ਆਪਾਂ ਗੱਲਬਾਤ ਅੱਗੇ ਵਧਾਉਣੀ ਹੈ ਤੇ ਜਦੋਂ ਇੱਕ ਹੋਰ ਵੀ ਬਾਈ ਸਾਡਾ ਰਿਕਾਰਡ ਬਹੁਤ ਅੱਜ ਕੱਲ੍ਹ ਚਰਚਾ 'ਚ ਹੈ ਜੀ ਸੱਸ ਵਰਸਿਸ ਨੂੰ ਵਾਹ ਵਾਹ ਸੁਣਾਓ ਕਿਆ ਨਹੀਂ ਉਹ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਤੇ ਉਹ ਛਾਇਆ ਹੋਇਆ ਜੀ ਜਿਹੜੇ ਜਲੰਧਰ ਦੇ ਵੀ ਆਪਣੇ ਚੈਨਲ ਹੈ ਜੀ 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 ਜਲੰਧਰ ਦੂਰਦਰਸ਼ਨ ਨੂੰ ਵੀ ਸਲਾਮ ਹੈ ਜੀ ਸੋ ਉਹ ਵੀ ਚਲਾ ਰਹੇ ਨੇ ਜੀ ਸੋ ਉਹਦੇ ਵਿੱਚ ਉਹਦਾ ਜੋ ਨੌਂ ਸੱਸ ਦੇ ਝਗੜੇ ਹੈ ਜੀ ਉਹ ਪਿਓ ਪੁੱਤ ਵਿਚਾਰੇ ਆਪਸ 'ਚ ਸ਼ੇਅਰ ਕਰਦੇ ਵੀ ਕੀ ਕਰੀਏ ਜੇ ਮੈਂ ਉਹ ਪੁੱਤ ਕਹਿੰਦਾ ਜੇ ਮੈਂ ਬੇਬੇ ਨੂੰ ਮਨਾਵਾਂ ਤਾਂ ਮੇਰੀ ਵਹੁਟੀ ਰੁੱਸ ਜਾਂਦੀ ਹੈ ਜੇ ਮੈਂ ਵਹੁਟੀ ਨੂੰ ਮਨਾਵਾਂ ਤਾਂ ਬੇਬੇ ਰੁੱਸ ਵੈਰੀ ਨਾਈਸ ਮੈਂ ਤੁਹਾਨੂੰ ਸੈਂਡ ਕਰਾਂ ਜੀ ਜੀ ਜ਼ਰੂਰ ਜ਼ਰੂਰ ਤੁਹਾਡੇ ਕੋਲ ਅਵਾਰਡਸ ਬਹੁਤ ਨੇ ਮੈਂ ਸੁਣਿਆ ਇਹ ਵੀ ਕਿਰਪਾ ਉਸ ਮਾਲਕ ਦੀ ਹੈ ਜੀ ਜੀ ਟਰੋਫੀਜ਼ ਦੇ ਨਾਲ ਤਾਂ ਐਡੇ ਐਡੇ 3-4 ਕਮਰੇ ਭਰੇ ਪਏ ਨੇ ਵਾਹ ਲੇਕਿਨ ਜਿਹੜੇ ਐਕਚੁਅਲੀ ਜਿਹੜੇ ਵੱਡੇ ਅਵਾਰਡ ਹੁੰਦੇ ਆ ਜੀ ਸ਼੍ਰੋਮਣੀ ਗਾਇਕ ਜੀ ਇਹ ਪੰਜਾਬ ਸ਼੍ਰੋਮਣੀ ਗਾਇਕ ਦਾ ਅਵਾਰਡ ਵੱਡਾ ਹੁੰਦਾ ਤੇ ਗੌਰਵ ਆਫ ਦਾ ਪੰਜਾਬ ਇਹ ਵੀ ਪੰਜਾਬ ਸਰਕਾਰ ਦਾ ਸੋ ਇਸ ਤੋਂ ਇਲਾਵਾ ਮੈਂ ਇੰਗਲੈਂਡ ਦੇ ਵਿੱਚ ਫੋਕ ਸਿਖਾਉਣ ਜਾਂਦਾ ਰਿਹਾ ਦਾ ਬ੍ਰੈਂਡ ਅੰਬੈਸਡਰ ਆਫ ਦਾ ਪੰਜਾਬ ਯੂਕੇ ਸੋ ਇਹ ਵੱਡੇ ਅਵਾਰਡ ਨੇ ਉੱਦਾਂ ਉਸਤਾਦ ਨੁਸਰਤ ਫਤਿਹ ਅਲੀ ਅਵਾਰਡ ਸਾਹਿਬ ਵੱਡੀਆਂ ਸੰਸਥਾਵਾਂ ਵੱਲੋਂ ਯੂਕੇ ਚ ਲਾਲ ਚੰਦ ਯਮਲਾ ਜੱਟ ਅਵਾਰਡ ਸੋ ਦਾ ਲੀਜੈਂਡ ਆਫ ਦਾ ਵਰਲਡ ਦਾ ਪ੍ਰਾਈਡ ਆਫ ਇੰਡੀਆ ਇੱਦਾਂ ਦੇ ਅਵਾਰਡ ਮਿਲੇ ਨੇ ਔਰ ਉੱਚਾ ਦਰ ਬਾਬੇ ਨਾਨਕ ਤੇ ਜਿਹੜਾ ਗਾਣਾ ਹਿੱਟ ਹੋਇਆ ਸੀ ਉਹ ਅਵਾਰਡ ਔਰ ਟਰੋਫੀ ਔਰ ਲੋਈ ਮੈਨੂੰ ਧਰਮਿੰਦਰ ਸਾਹਿਬ ਨੇ ਸਟੇਡੀਅਮ ਚੰਡੀਗੜ੍ਹ ਦੇ ਵਿੱਚ ਦਿੱਤਾ ਜੀ ਜੀ ਉਹ ਵੀ ਬਹੁਤ ਵੱਡਾ ਅਵਾਰਡ ਹੈ ਬਾਕੀ ਮੈਂ ਕਦੇ ਸਭ ਨੂੰ ਕਹੂੰ ਆਓ ਮੇਰੇ ਗਰੀਬ ਖਾਨੇ ਦੇਖੋ ਏਕ ਦੁਨੀਆ ਇੱਧਰ ਵੀ ਬਸਤੀ ਹੈ ਵਾਹ ਕੀ ਬਾਤ ਹੈ ਇਹ ਸਾਰੇ ਅਵਾਰਡ ਤੁਹਾਨੂੰ ਗਾਇਕੀ 'ਚ ਹੀ ਮਿਲੇ ਹੈ ਕਿ ਪਹਿਲਵਾਨੀ 'ਚ ਵੀ ਕੁਝ ਹਾਸਲ ਕੀਤੇ ਹੈ ਕਿ ਜਾਓ ਸ਼ੌਕੀਆ ਤੌਰ ਤੇ ਹੀ ਕਰਦੇ ਰਹੇ ਹੋ ਪਹਿਲਵਾਨੀ
ਦਾ ਮੇਰੇ ਫਾਦਰ ਘੁਲਦੇ ਸੀਗੇ। ਅੱਛਾ ਜੀ। ਸੋ ਅਸੀਂ ਮੈਂ ਤਾਂ ਉਸ ਵੇਲੇ ਵੇਟ ਲਿਫਟਿੰਗ ਕੀਤੀ ਹੈ। ਉਹ ਮਹਿਜ਼ ਅਸੀਂ ਕਲਕੱਤੇ ਸ਼ੋਅ ਤੇ ਗਏ ਸੀ, ਉਹਦੇ ਵਿੱਚ ਦੀ ਉਹਨਾਂ ਨੇ ਵੇਟ ਲਿਫਟਿੰਗ ਦਾ ਕੰਪੀਟੀਸ਼ਨ ਸੀ ਤੇ ਉਹ ਕਹਿੰਦੇ ਜੀ ਬਈ 90 ਕਿਲੋ ਦੀ ਜਰਕ ਲਾਉਣੀ ਹੈ। 90 ਕਿਲੋ ਦੀ ਜਰਕ ਲਾਉਂਦੇ ਲਾਉਂਦੇ ਉਹ ਮੈਂ ਅਨਾਊਂਸ ਕੀਤਾ, ਮੈਂ ਕਿਹਾ ਇਹ ਤਾਂ ਮੈਂ ਮੈਨੂੰ ਦਿਓ ਮੌਕਾ। ਅੱਛਾ ਜੀ। ਤੁਸੀਂ ਤਾਂ ਸਿੰਗਰ ਹੋ, ਮੈਂ ਕਿਹਾ ਇੱਕ ਵਾਰੀ ਦੇਖੋ ਤਾਂ ਸਹੀ ਨਾਲ। ਸੋ ਮੈਂ ਉਸ ਵੇਲੇ ਜਿਹੜੇ ਵੇਟ ਲਿਫਟਿੰਗ ਕਰਦੇ ਆ ਦੇਖ ਰਹੇ ਨੇ ਸੁਣ ਰਹੇ ਨੇ, ਮੈਂ ਉਹ ਜਰਕ ਨੀ ਮੈਂ ਉਹਨੂੰ ਸਨੈਚ ਲਾਈ, ਕਿਉਂਕਿ ਜਰਕ ਹੁੰਦੀ ਇੱਥੋਂ ਚੱਕਿਆ ਇੱਥੇ ਤੇ ਸਿੱਧਾ, ਉਹ ਥੱਲਿਓਂ ਬਹਿ ਕੇ ਐ ਚੱਕ ਕੇ ਇਹ ਇੱਕਦਮ ਇੱਥੇ ਜਾਣ। ਸੋ ਉਹ ਮੈਨੂੰ ਲੋਕ ਕਹਿਣ ਲੱਗੇ ਪਹਿਲਵਾਨ ਹੈ, ਪਹਿਲਵਾਨ ਤਾਂ ਮੈਂ ਹੈ ਨਹੀਂ। ਸੋ ਨਹੀਂ, ਪਹਿਲਵਾਨੀ ਤਾਂ ਬਹੁਤ ਵੱਡਾ ਸਿੱਧਕ ਹੈ, ਉਦਾਂ ਮੇਰਾ ਸਰੀਰ ਜ਼ਰੂਰ ਪਹਿਲਵਾਨ ਨਾਲ ਕਦੇ ਕਦੇ ਲੱਗਦਾ ਸੀ, ਪਰ ਹੁਣ ਤਾਂ ਮੈਂ ਵੇਟ ਬਹੁਤ ਘਟਾ ਲਿਆ ਜੀ। ਤੇ ਪੁਰਾਣੀ ਗਾਇਕੀ ਤੇ ਹੁਣ ਦੀ ਗਾਇਕੀ ਚ ਤੁਸੀਂ ਕਿੰਨਾ ਕੁ ਫਰਕ ਦੇਖਦੇ ਹੋ? ਚਲੋ ਤਕਨੀਕ ਦੇ ਹਿਸਾਬ ਨਾਲ ਤਾਂ ਬਦਲਣਾ ਪੈਂਦਾ ਹੈ ਨਾ, ਚੀਜ਼ਾਂ ਬਦਲਦੀਆਂ ਨੇ, ਪਰ ਜਿੱਦਾਂ ਜੋ ਅਰਥ ਭਰਪੂਰ ਗਾਇਕੀ ਪਹਿਲਾਂ ਹੁੰਦੀ ਸੀ ਉਹ ਕਿਤੇ ਗਵਾਚਦੀ ਜਾ ਰਹੀ ਹੈ? ਕਮਰਸ਼ਲਾਈਜੇਸ਼ਨ ਜ਼ਿਆਦਾ ਨਹੀਂ ਹੋ ਗਈ? ਜ਼ਿਆਦਾ ਹੋ ਗਈ ਜੀ। ਕੀ ਕਹੋਗੇ ਨਵੀਂ ਤੇ ਜੇ ਪੁਰਾਣੀ ਗਾਇਕੀ ਦਾ ਆਪਸੀ ਆਪਾਂ ਦੇਖਿਆ ਜਾਵੇ ਜੀ, ਇਹ ਉਹੀ ਗੱਲ ਹੈ ਜੀ। ਉਹ ਪੁਰਾਣੇ ਗਾਣੇ ਅੱਜ ਵੀ ਚੱਲਦੇ ਨੇ ਜੀ, ਪੁਰਾਣੀਆਂ ਗੱਲਾਂ ਜਿਹੜੀਆਂ ਉਸਤਾਦ ਲਾਲ ਚੰਦ ਜਵਾਹਰ ਜੱਟ ਜੀ ਨੇ ਗਾਤੀਆਂ ਜੀ, ਪਾਕਿਸਤਾਨ ਚ ਆਲਮ ਲੋਹਾਰ ਸਾਹਿਬ ਨੇ ਗਾਤੀਆਂ ਜੀ, ਤੇ ਜੋ ਅਸੀਂ ਜਿਹੜੇ ਗਾਣੇ ਅੱਜ ਤੋਂ 25 ਸਾਲ ਪਹਿਲਾਂ ਵੀ ਅੱਜ ਵੀ ਚੱਲ ਰਹੇ ਨੇ ਜੀ। ਸੋ ਉਹ ਗਾਣਿਆਂ ਤੇ ਪ੍ਰੋਪਰ ਰਿਆਜ਼ ਹੁੰਦਾ ਸੀ, ਮਿਹਨਤ ਹੁੰਦੀ ਸੀ ਜੀ। ਹੁਣ ਤਾਦਾਦ ਇਸ ਲਈ ਵੱਧ ਗਈ, ਹੁਣ ਤਾਂ ਈਜ਼ੀ ਬਹੁਤ ਹੋ ਗਿਆ ਗਾਣਾ, ਤੁਸੀਂ ਜੇ ਭੁੱਲ ਜਾਂਦੇ ਹੋ ਫਿਰ ਗਾ ਲਓ, ਇੱਕ ਇੱਕ ਲਾਈਨ ਗਾ ਲਓ, ਅੱਧੀ ਅੱਧੀ ਲਾਈਨ ਗਾ ਲਓ, ਬਾਅਦ ਚ ਐਡਿਟ ਕਰ ਦਿੰਦੇ। ਉਦੋਂ ਨਹੀਂ ਮਿਊਜ਼ਿਕ ਡਾਇਰੈਕਟਰ ਮੰਨਦੇ ਸੀ, ਉਹ ਕਹਿੰਦੇ ਸਾਰਾ ਗਾਣਾ ਗਾਓ, ਜੇ ਕਿਤੇ ਗਲਤੀ ਹੋ ਜਾਣੀ ਐਂਡ ਤੇ ਜਾ ਕੇ ਫਿਰ ਤੋਂ ਸਟਾਰਟ ਕਰੋ। ਬੜਾ ਟਫ ਕੰਮ ਸੀ। ਇਸੇ ਲਈ ਜਿਸ ਤਰ੍ਹਾਂ ਇੱਕ ਮਿਸਾਲ ਹੈ ਕਿ ਮੁਹੰਮਦ ਰਫੀ ਸਾਹਿਬ ਨੇ ਗਾਣਾ ਗਾਇਆ ਸੀ ਕਿ ਨਫ਼ਰਤ ਕੀ ਦੁਨੀਆ ਕੋ ਛੋੜ ਕਰ ਪਿਆਰ ਕੀ ਦੁਨੀਆ ਮੇ ਖੁਸ਼ ਰਹਿਣਾ ਮੇਰੀ ਯਾਰ, ਉਹ ਗਾਣਾ ਜਦੋਂ ਇਹਨਾਂ ਨੂੰ ਮਿਊਜ਼ਿਕ ਡਾਇਰੈਕਟਰ ਸਾਹਿਬ ਨੇ ਦਿੱਤਾ, ਉਹ ਕਹਿੰਦੇ ਇਹਨੂੰ ਮੈਂ ਏਦਾਂ ਨਹੀਂ ਗਾਉਣਾ। ਉਹਨਾਂ ਨੇ 10 ਦਿਨ ਘਰੇ ਪ੍ਰੈਕਟਿਸ ਕੀਤੀ ਔਰ ਉਸ ਫਿਲਮ ਦੇ ਵਿੱਚ ਬਾਕੀ 5-6 ਗਾਣੇ ਕਿਸ਼ੋਰ ਕੁਮਾਰ ਸਾਹਿਬ ਦੇ ਸੀ, 1 ਗਾਣਾ ਰਫੀ ਸਾਹਿਬ ਦਾ ਸੀ ਔਰ ਉਹ ਇੱਕੋ ਹੀ ਗਾਣਾ ਫਿਲਮ ਨੂੰ ਚੱਕ ਕੇ ਲੈ ਗਿਆ ਔਰ ਰਫੀ ਸਾਹਿਬ ਸੁਪਰ ਡੁਪਰ ਹਿੱਟ, ਫਿਰ ਤੋਂ ਪਲੇਬੈਕ ਸਿੰਗਰ ਬਣ ਗਏ। ਸੋ ਇਹ ਮਿਹਨਤ ਹੈ ਜਿਹੜੇ ਸਾਡੇ ਵਾਲੇ ਸਿੰਗਰ ਸੀ, ਮਿਹਨਤ ਕਰਦੇ ਸੀ, ਰਿਆਜ਼ ਕਰਦੇ ਸੀ। ਅੱਜ ਯੁੱਗ ਆ ਗਿਆ, ਅਗਲਾ ਕਹਿੰਦਾ ਫਾਸਟ ਕਰੋ ਜੀ, ਕੰਮ ਖਤਮ ਕਰੀਏ, ਇਸ ਲਈ ਉਹ ਅਸਲ ਖਤਮ ਹੋ ਜਾਂਦਾ। ਹੁਣ ਅਸਲ ਇੱਕ ਅਸਲ ਕਾਪੀ ਹੁੰਦੀ ਹੈ, ਇੱਕ ਡੁਪਲੀਕੇਟ ਹੁੰਦੀ ਹੈ, ਇੱਕ ਚਾਈਨਾ ਦਾ ਮਾਲ ਹੁੰਦਾ ਤੇ ਇੱਕ ਭਾਰਤ ਵਰਸ਼ ਦਾ ਬਣਿਆ ਮਾਲ, ਦੈਟ ਇਜ਼ ਦਾ ਬੈਟਰ। ਸੋ ਅਸਲ ਕੀ ਹੈ? ਅਸਲ ਨੂੰ ਅਸੀਂ ਅਸਲ ਫੋਕ ਗਾਇਆ, ਅਸਲ ਫੋਕ ਰੰਗ ਗਾਇਆ, ਫੋਕ ਤਰਜ਼ਾਂ ਗਾਈਆਂ। ਸੋ ਉਹ ਹੇਕਾਂ ਲਾਈਆਂ ਜਿਹੜੀਆਂ, ਅਗਰ ਖੂਹ ਤੇ ਇੱਕ ਖੂਹ ਤੇ ਖੜੇ ਹੇਕ ਲਾ ਰਹੇ ਹਾਂ ਤੇ ਘੱਟੋ ਘੱਟ 25 ਕਿੱਲਿਆਂ ਤੇ ਅਗਲਾ ਸੁਣਦਾ ਵੀ ਇਹ ਬੰਦਾ ਗਾਉਂਦਾ ਗਾਉਣਾ। ਜਾਂ ਮੇਰੇ ਨਾਨਾ ਜੀ ਕਹਿੰਦੇ ਸੀ ਜੇ ਹੋਰ ਵਧੀਆ ਰਿਆਜ਼ ਕਰਨਾ, ਖੂਹ ਦੀ ਮੌਣ ਹੁੰਦੀ ਸੀ ਭਾਈ, ਉਹਦੇ ਉੱਤੇ ਖੜ ਕੇ ਮੂੰਹ ਅੰਦਰ ਨੂੰ ਕਰਕੇ ਗਾਉਣਾ, ਉਹ ਆਵਾਜ਼ ਗੂੰਜਦੀ ਸੀ, ਉਹ ਸਵਾਦ ਹੁੰਦਾ ਸੀ, ਉਹਦਾ ਹੀ ਨਜ਼ਾਰਾ ਲੈਂਦਾ ਸੀ। ਆਹ ਚੀਜ਼ ਮੈਂ ਪਹਿਲੀ ਵਾਰੀ ਸੁਣ ਰਹੀ ਹਾਂ ਕਿ ਖੂਹ ਦੀ ਮੌਣ ਚ ਮਤਲਬ ਕਿ ਆਵਾਜ਼ ਦੇ ਨਾਲ ਗਾਉਣਾ, ਅੰਦਰ ਮੂੰਹ ਕਰਕੇ ਨਿੱਕੇ ਉੱਚੀ ਗਾਉਣਾ, ਨਿੱਕੇ ਹੁੰਦਾ ਹੈਲੋ ਹੈਲੋ ਤਾਂ ਕਰਕੇ ਦੇਖੀ ਹੈ, ਪਿੱਛੇ ਆਵਾਜ਼ ਆਉਂਦੀ ਖੂਹ ਚੋਂ ਵਧੀਆ ਲੱਗਦਾ, ਪਰ ਆਹ ਚੀਜ਼ ਨਹੀਂ ਸੀ ਪਤਾ ਜੀ। ਮੈਂ ਅੱਜ ਦੇ ਸਿੰਗਰਾਂ ਨੂੰ ਇਹ ਕਹੂੰਗਾ ਜੇ ਕਦੇ ਰਿਆਜ਼ ਕਰਨਾ, ਹੁਣ ਤਾਂ ਖੂਹ ਦੇਖਣ ਨੂੰ ਨਹੀਂ ਲੱਭਦੇ ਕਿਤੇ ਸ਼ੂਟਿੰਗ ਕਰਨੀ, ਠੀਕ ਹੈ ਨਾ ਜੀ। ਅੱਜ ਜੇ ਤੁਸੀਂ ਹੋਰ ਬੁਲੰਦੀ ਤੇ ਗਾਣਾ ਚਾਹੁੰਦੇ ਹੋ ਜੀ, ਇੱਕ ਪੁਰਾਣਾ ਗਲਾਸ ਹੁੰਦਾ ਕੜੇ ਵਾਲਾ ਕਹਿੰਦੇ ਸੀ, ਏਡਾ ਸਾਰਾ ਗਲਾਸ ਹੁੰਦਾ, ਕੰਗਣੀ ਵਾਲਾ ਵੀ ਕਹਿੰਦੇ ਸੀ ਬਈ, ਉਹਦੇ ਵਿੱਚ ਤੁਸੀਂ ਮੂੰਹ ਰੱਖ ਕੇ ਜਿੰਨਾ ਜ਼ੋਰ ਨਾਲ ਗਾਓਗੇ ਓਨਾ ਵੋਕਲ ਕਾਰਡ ਤੁਹਾਡਾ ਕਾਇਮ ਹੋਊਗਾ, ਓਨਾ
ਜੋਸ਼ ਆਉਣਾ ਤੁਹਾਡੇ। ਵਾਹ ਕਿਆ ਬਾਤ ਹੈ। ਸੋ ਅਸੀਂ ਅੱਜ ਵੀ ਉਹੀ ਕਰਦੇ ਹਾਂ, ਜਦੋਂ ਕਦੇ ਮਨ ਰਿਆਜ਼ ਨੂੰ ਕਰਦਾ ਤਾਂ ਫਿਰ ਰੱਜ ਕੇ ਲੋਅ ਆਕਟਿਵ 'ਤੇ ਵੀ ਗਾਈ ਦਾ, ਹਾਈ 'ਤੇ ਵੀ ਗਾਈ, ਸਭ ਕੁਛ। ਸੋ ਰਿਆਜ਼ ਦੇ ਨਾਲ ਹੀ ਵਿਆਜ ਹੈ ਜੀ, ਬਿਲਕੁਲ। ਜੇ ਰਿਆਜ਼ ਕਰੋਗੇ ਵਿਆਜ ਮਿਲੋ ਜੀ। ਹਾਂਜੀ, ਮੇਰਾ ਨਾ ਦਿਲ ਕਰਦਾ ਕਿ ਮਤਲਬ ਇੱਕ ਹੁੰਦਾ ਨਾ ਕਿ ਬੰਦਾ ਪ੍ਰੋਗਰਾਮ ਕਰਦਾ ਕਿ ਅੱਧੇ ਘੰਟੇ ਦਾ ਪ੍ਰੋਗਰਾਮ ਕਰਨਾ, ਘੰਟੇ ਦਾ ਕਰਨਾ, ਪਰ ਮੈਨੂੰ ਨਹੀਂ ਪਤਾ ਲੱਗਿਆ ਕਿ ਮੈਂ ਪ੍ਰੋਗਰਾਮ ਕਰ ਰਹੀ ਸੀ, ਸੱਚੀ ਗੱਲਾਂ ਕਰ ਰਹੀ ਸੀ। ਇੰਨਾ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੁਰਿੰਦਰ ਸ਼ਿੰਦਾ ਜੀ, ਤੁਸੀਂ ਇਸ ਪ੍ਰੋਗਰਾਮ 'ਚ ਆਏ, ਸਾਡੇ ਇਸ ਵਿਰਾਸਤੀ ਪੈੜਾਂ ਨੂੰ ਸੱਚੀ ਵਿਰਾਸਤ ਦੇ ਰੰਗ 'ਚ ਰੰਗਿਆ, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ। ਪੰਜਾਬ ਮੇਲ USA TV ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਵੀ ਪੰਜਾਬ ਮੇਲ USA TV ਬਹੁਤ ਧੰਨਵਾਦ, ਜਿੱਥੇ ਪੰਜਾਬ ਲਿਖਿਆ ਉਹ ਮੇਰਾ, ਇਹ ਚੈਨਲ ਵੀ ਮੇਰਾ ਹੀ ਹੈ ਜੀ। ਫਿਲਹਾਲ ਵਰੁਣ ਕੌਰ ਮਾਨੂ ਦਿਓ ਆ ਗਿਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।